नमस्कार, आप देख रहे हैं प्राइम के न्यूज चैनल सच का साथ। की खबर तरन तारण जिले से आ रही है। एक मां जो अपने हथियारों को गिरफ्तार करने के लिए हर कदम पर लड़खड़ा रही है, पट्टी मोर चौक में विरोध कर रही तरन तारण जिले SSP से न्याय की गुहार भी लगा रही। देखिए हमारी रिपोर्ट। विधानसभा क्षेत्र खेमकरण के घरियाला पुलिस स्टेशन के तहत चंदगांव के घर में घुसने के बाद उसी गांव के कुछ लोग लाख सिंह और उनके बेटी सनी सिंह दामाद सिंह के घर में घुस गए। चतरा के रहने वाले जोगिंदर सिंह का कानून, जो अपने ससुराल वालों से मिलने आए थे, उनकी बहन ही से एक चाकू से गोद कर हत्या कर दी गई, जिसके बाद पीड़ित परिवार ने बार बार पुलिस से न्याय की गुहार लगाई। न्याय मांगने के लिए स्टेशन है, लेकिन पुलिस की सेहत पर कोई असर नहीं पड़ा, जिसके बाद प्रदर्शनकारी पीड़ित परिवार और मृतक युवक की मां सन्नीपट्टी मोर चौक हरिके खलरा और पट्टी खेमकरण ने राष्ट्रीय राजमार्ग पर जमा करने दिया और पुलिस प्रशासन के खिलाफ नारेबाजी की। सिंह और उनकी पत्नी और बेटी भी गंभीर रूप से घायल हो गए। उन्होंने कहा कि तब भी पुलिस प्रशासन राजनीतिक उद्देश्यों का मामला नहीं चल रहा था। जब उन्होंने विरोध किया तो पुलिस द्वारा मामला दर्ज किया गया है, लेकिन राजनीतिक उद्देश्यों पर पुलिस द्वारा आरोपियों को गिरफ्तार नहीं किया गया है। ला रहे हो, कोई कारवाई नहीं तद करके ला रहे हो? मेरे घर वाले करो तू के लागे जानो मकाता इना की ना ਤੁਹਾਡੇ ਘਰ ਵਾਲੇ ਦਾ ਹਸਣੀ ਇਸ ਸਮਣੀ ਨੇ ਪੁਲਿਸ ਨੂੰ ਕੋਈ ਦਰਖਾਸਤ ਦਿੱਤੀ ਹੈ ਜੀ? ਹਾਂਜੀ, ਸੁਣਵਾਈ ਕੋਈ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋਈ ਪੁਲਿਸ ਨੇ, ਅੱਜ ਦਿਨ ਹੋਵੇ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ। ਕੀ ਮੰਗ ਕਰਦੇ ਹੋ? ਮੈਂ ਚਾਹੁੰਦੀ ਮੇਰੇ ਸ਼ਣੀ ਨੂੰ ਇਨਸਾਫ ਹੋਣਾ ਚਾਹੀਦਾ ਤੇ ਮੇਰੇ ਮੰਮੀ ਡੈਡੀ ਦਾ ਉਹਨਾਂ ਦਾ ਵੀ ਕੋਈ ਪਤਾ ਨਹੀਂ, ਉਹਨਾਂ ਦਾ ਇਲਾਜ ਹੋਣਾ ਚਾਹੀਦਾ। ਕੀ ਨਾ ਭੈਣ ਆਪਣਾ ਜੀ? ਮੈਂ ਨਰਪਿੰਦਰ ਕੌਰ। ਕੀ ਗੱਲ ਹੋਈ ਹੈ? ਇਹ ਸੰਨੀ ਦੀ ਮੈਂ ਮਾਮੀ ਲੱਗਦੀ ਆ, ਜੇ ਮੁੰਡੇ ਸੱਗੀ ਦੀ ਡੈਥ ਹੋਈ ਆ, ਉਹ ਸਹੁਰੇ ਗਿਆ ਸੀ ਤੇ ਉਹਨੇ ਫੌਜੀ ਨੇ ਵੜ ਦਿੱਤਾ। ਤੁਸੀਂ ਪਿਛਲੀ ਵਾਰ ਵੀ ਧਰਨਾ ਲਾਇਆ, ਇਸ ਸਬੰਧ ਕੋਈ ਕਾਰਵਾਈ ਨਹੀਂ ਹੋਈ? ਨਹੀਂ ਹੋਈ, ਕੋਈ ਸੁਣਾਈ ਨਹੀਂ ਹੋਈ। ਤੇ ਹੁਣ ਫਿਰ ਤੁਸੀਂ ਧਰਨਾ ਲਾਇਆ ਜੀ? ਧਰਨਾ ਲਾਇਆ, ਹੁਣ ਕੰਟੀਨਿਊ ਚੱਲੇਗਾ ਧਰਨਾ ਜਿੰਨੇ ਦਿਨ ਨਹੀਂ ਬੰਦੇ ਫੜਦੇ। ਕੀ ਮੰਗ ਕਰਦੇ ਹੋ? ਮੰਗ ਇਹ ਕਰਦੇ ਨੇ ਸਾਫ ਹੋਣਾ ਚਾਹੀਦਾ, ਇੱਕ ਜਣੇ ਦੀ ਡੈਥ ਹੋ ਗਈ ਹੈ ਤੇ ਤਿੰਨ ਜਣੇ ਮਰਨਾ ਹੋ ਪਿਆ ਹਸਪੀਟਲ। ਹਾਂਜੀ ਸਰ, ਕੀ ਨਾਮ ਆਪਣਾ? ਮੇਰਾ ਨਾਮ ਹਰਜਿੰਦਰ ਸਿੰਘ ਸ਼ਗਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਸਰ, ਇਹ ਕਿਉਂ ਜਾਮ ਕੀਤਾ ਰੋਡ? ਇਹ ਜੀ ਸਾਡੇ ਕਿਸਾਨ ਆਗੂ ਰੇਸ਼ਮ ਸਿੰਘ, ਕਿਸਾਨ ਪੁੱਤਰ ਪ੍ਰਗਟ ਸਿੰਘ, ਜਿਹਦੇ ਉੱਤੇ ਨਜਾਇਜ਼ ਸ਼ਰਾਬ ਦਾ ਪਰਚਾ ਕਰਕੇ ਤੇ ਪੱਟੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਵਾ। ਹਰਮਿੰਦਰ ਗਿੱਲ ਦੀ ਸਹਿ ਦੇ ਉੱਤੇ DSP ਪੱਟੀ ਗੁਰਜਿੰਦਰ ਸਿੰਘ ਨੇ, SHO ਵਿਰਦੀ ਜੀ ਨੇ ਧੱਕੇ ਨਾਲ ਬੰਦੇ ਸਾਡੇ ਨੂੰ, ਅੱਜ ਤੋਂ 4 ਦਿਨ ਪਹਿਲਾਂ 5 ਤਰੀਕ ਨੂੰ ਧੱਕੇ ਨਾਲ ਬੰਦੇ ਸਾਡੇ ਨੂੰ ਚੁੱਕ ਕੇ ਤੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਵਾ। 3 ਦਿਨ ਹੋ ਗਏ ਸਾਨੂੰ ਥਾਣੇ ਦੇ ਅੱਗੇ ਪ੍ਰੋਟੈਸਟ ਕਰਦਿਆਂ ਨੂੰ, ਜੋ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਆ ਨੈਸ਼ਨਲ ਹਾਈਵੇ ਰੋਡ 54 ਨੂੰ ਘੇਰ ਕੇ ਬੈਠੇ ਆ। ਅਸੀਂ ਉਹਨਾਂ ਜਿਹੜੇ ਪ੍ਰੋਟੈਸਟ ਕਰਾਂਗੇ ਜਿੰਨੀ ਦੇਰ ਤੱਕ ਸਾਡੇ ਕਿਸਾਨ ਆਗੂ ਨੂੰ ਰੇਸ਼ਮ ਸਿੰਘ ਨੂੰ ਬਿਨਾਂ ਜ਼ਮਾਨਤ ਤੋਂ ਰਿਹਾ ਕਰਕੇ ਸਾਡੇ ਵਿੱਚ ਨਹੀਂ ਬਿਠਾਇਆ ਜਾਂਦਾ। ਧੰਨਵਾਦ ਵਾਹਿਗੁਰੂ ਜੀ ਕਾ। ਰੋਡ ਇੱਦਾਂ ਜਾਮ ਰਹੂਗਾ? ਹਾਂਜੀ, ਰੋਡ ਇੱਦਾਂ ਜਾਮ ਰਹੂਗੇ। ਇਹ ਅਗਲੀ ਅਸੀਂ ਮੀਟਿੰਗ ਲਾਵਾਂਗੇ, ਅਸੀਂ ਆਪਣੀ ਕੋਰ ਕਮੇਟੀ ਅਗਲੀ ਮੀਟਿੂ ਲਾਵਾਂਗੇ, ਫਿਰ ਵੀ ਫੈਸਲਾ ਲਵਾਂਗੇ। ਅਜੇ ਫਿਲਹਾਲ ਧੰਨਵਾਦ। ਸਰ, ਕੀ ਮਸਲਾ ਜਿਹਦਾ ਧਰਨਾ ਲੱਗਿਆ? ਇਹ ਥੋੜੇ ਦਿਨ ਪਹਿਲਾਂ ਮਰਡਰ ਹੋਇਆ ਸੀ ਇੱਥੇ, ਤੇ ਉਹਦੇ ਸਬੰਧ ਵਿੱਚ ਮੁਕੱਦਮਾ ਦਰਜ ਹੋਇਆ। ਉਹਦੇ ਵਿੱਚ 3 ਬੰਦੇ ਅਸੀਂ ਅਰੈਸਟ ਵੀ ਕਰਦੇ ਨੇ, ਬਾਕੀ ਕੁਝ ਬੰਦਿਆਂ ਦੀ ਅਰੈਸਟ ਬਾਕੀ ਹੈ। ਉਹਦੇ ਸਬੰਧ ਵਿੱਚ ਇਹਨਾਂ ਨੇ ਧਰਨਾ ਲਾਇਆ ਸੀ ਵੀ ਬੰਦੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣ। ਸਰ, ਪਹਿਲਾਂ ਵੀ ਇਹਨਾਂ ਨੇ ਧਰਨਾ ਲਾਇਆ ਸੀਗਾ? ਪਹਿਲਾਂ ਵੀ ਇਹਨਾਂ ਨੇ ਲਾਇਆ ਸੀ, ਇੱਕ ਦਿਨ ਇਹਨਾਂ ਨੂੰ ਸਮਝਾਇਆ ਸੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ 3 ਬੰਦੇ ਫੜ ਵੀ ਲਏ, ਉਸ ਤੋਂ ਬਾਅਦ ਵੀ ਇੱਕ ਬੰਦਾ ਫੜ ਲਿਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦੀ ਗ੍ਰਿਫਤਾਰ ਕਰਨਾ। ਸਰ, ਪਰਿਵਾਰਕ ਦਾ ਪਰਿਵਾਰਕ ਮੈਂਬਰ ਜਿਹੜੇ ਉਹਨਾਂ ਦਾ ਕਹਿਣਾ ਕਿ ਬੰਦੇ ਜਿਹੜੇ ਉਹ ਛੱਡ ਦਿੱਤੇ ਗਏ? ਮਰਡਰ ਦੇ ਵਿੱਚ ਵਾਂਟਡ ਬੰਦਾ ਤਾਂ ਕੋਈ ਫੜਿਆ ਨਹੀਂ, ਜਿਹੜਾ ਫੜਿਆ ਗਿਆ ਉਹਦੀ ਅਰੈਸਟ ਪਾਤੀ ਹੈ, ਕੋਈ ਛੱਡਿਆ ਨਹੀਂ ਗਿਆ। ਜਿਹੜਾ ਜਿਹਦਾ ਬਾਈ ਨੇਮ ਕੋਈ ਨਾਂ ਨਹੀਂ ਉਹਨੂੰ ਤਾਂ ਮੁਸ਼ਕਲ ਆ ਫੜਨਾ। ਇਹਨਾਂ ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਫੌਜੀ ਹੈ ਚਮਕੌਰ ਸਿੰਘ, ਉਹ ਜਿਹੜਾ ਵਾ ਉਹ ਚਲੇ ਗਿਆ ਵਾ, ਆਪਦੀ ਡਿਊਟੀ 'ਤੇ ਚਲੇ ਗਿਆ ਵਾ। ਇਹ ਦੱਸ ਰਿਹਾ ਨੇ, ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਆਈ ਲੀਗਲੀ, ਤੇ ਜੇ ਕੋਈ ਆਈ ਤਾਂ ਫਿਰ ਕਲੀਅਰ ਹੋ ਸਕਦਾ। ਦੇਸ਼ ਔਰ ਦੁਨੀਆ ਕੀ ਤਮਾਮ ਖਬਰੋਂ ਸੇ ਜੁੜੇ ਰਹਿਣੇ ਕੇ ਲੀਏ ਹਮਾਰਾ ਚੈਨਲ ਲਾਈਕ ਕਰੇਂ, ਸ਼ੇਅਰ ਕਰੇਂ, ਸਬਸਕ੍ਰਾਈਬ ਕਰੇਂ ਔਰ ਬੈਲ ਆਈਕਨ ਪਰ ਕਲਿੱਕ ਕਰਨਾ ਨਾ ਭੁੱਲੇਂ।